देखो मैं तो कहूँगा ये मुख्यमंत्री साहब दी बड़ी पचकानियां जी गल्लां ने बिना सिर पैर धोने हथियार तो तुहानू इजराइल भी वेचदा अमरीका भी वेचदा कला मोर्चे दे नाल जुड़िया हुई चीज़ा हो फिर जा सारिया पंथक चीज़ों लैके कहते भी कोई हो रहा वो चीज़ा भी लिखिया जाएगियां। देखो जिमें आप मोर्चे के आप मोर्चे के विचली रंगत देख सकते हैं एक बंदा दूर बह के किमें मोर्चे को ऑबजर्व करता तो उसके वास्ते उन्होंने एक नवेकली पहलकदमी की है वो एक बंदा का जोड़ा जुड़िया उनका पता है बाकी होर भी बहुत बंद जो ड्यूटियां करके नहीं जुड़ सकते होर कुछ कारण करके इतने बैठे नहीं पता लगता तो जिनी भी सारी रिपोर्ट है सारी अखबार के आ जाए करेगी इतने जो अखबार ये अखबार में सारे तक जिनी कौम इतने कट्ठी हुई है वो जो जिम्मेवारी चुकी है भाई आनंद सिंह जी ने चुकी है तो भाई करणवीर सिंह जी ने चुकी है तो इन्होंने बेड़ा आपके मोढ़ियां ते रखिया भी अखबार में हरेक तक जो भी इतने मौजूद है उन्हां तक इस अखबार में लेके जाना। देखो बड़ा अहम मुद्दा भी पाकिस्तान नाल साडा जो हैगा बॉर्डर खुलना चाहिए व्यापारक तौर पर पंजाब का जिहड़ा व्यापारी है वह भी इत्थे रहिंदा सारा व्यापार इत्थों चलना चाहिए आर्थिकता ताहीं सुधार आवेगा तो मेरे हिसाब नाल ये बड़ियां पचकानियां जिहियां गल्लां ने मुख्यमंत्री साहब नूं पंजाब बारे सोचना चाहिए ना कि उत्थे जाके नतमस्तक होना चाहिए दिल्ली के लाले अगे उन्हां ते बड़ी वधिया डिस्कशन होया करेगी उन्हां मसलियां ते जो हल ने जो आप प्रपोज कर सकते हैं भी सिख नौजवान की सोचते हैं होर सिख वर्ग की सोचता उस दे विचारां दी सांझ पाई जाया करेगी। पंजाबी लोग चैनल दे नाल तुसीं जुड़े मैं तुहाडे नाल जगजीत सिंह लगातार असीं तुहानू भी खबरां जिहड़ियां ने मोर्चे दीआं सांझीआं करदे आं तां इक होर नवेकला जिहड़ा कम मोर्चे दे विच कीता गया अखबार जिहड़ी है सवेर तों स्टार्ट होया करेगी सब नूं पढ़न दे लई दित्ता जाया करेगा ट्रालियां दे विच पहुंचाया करेगा मैं अखबार का नाम भी साझा करांगा जिहड़े वीरां ने यह साझा किया उन्हां नाल गलबात भी करांगे उदय सिंह जी ने जो इन्हां नूं सारिआं नूं इस चीज़ नूं करांगे द आनंदपुर टाइम्स गलबात करदे आं कि जिहड़ा उपराला है किस तरह इन्हां दे ज़हन दे विच आया क्योंकि ये दिल्ली भी देखने को मिलिया सी ये चीज़ां सारिआं दिल्ली दे विच भी क्योंकि ट्राली टाइम्स जिहड़ा शुरुआत हुई सी ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਭਾਈ ਸਾਹਿਬ ਜੀ ਜੋ ਇਹ ਅਖਬਾਰ ਦਾ ਆਈਡੀਆ ਹੈ ਦ ਆਨੰਦਪੁਰ ਟਾਈਮਸ ਤਾਂ ਇਹ ਕਿਸ ਤਰ੍ਹਾਂ ਤੁਹਾਡੇ ਜ਼ਹਿਨ ਦੇ ਵਿੱਚ ਆਇਆ ਕਿ ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਜਾਂ ਪ੍ਰਿੰਟ ਮੀਡੀਆ ਕਵਰੇਜ ਕਰ ਰਿਹਾ ਮੋਰਚੇ ਨੂੰ ਤਾਂ ਤੁਹਾਡੇ ਜ਼ਹਿਨ ਦੇ ਵਿੱਚ ਕਿਸ ਤਰ੍ਹਾਂ ਆਇਆ ਕਿ ਤੁਸੀਂ ਵੀ ਜਿਹੜਾ ਜੋ ਮੋਰਚੇ ਦੀਆਂ ਚੀਜ਼ਾਂ ਨੇ ਉਹ ਲਿਖ ਕੇ ਸਾਰੀ ਸੰਗਤ ਦੇ ਵਿੱਚ ਰੂਬਰੂ ਕੀਤਾ ਜਾ ਸਕੇ ਸਾਰੇ ਪੜ੍ਹ ਸਕਣ ਇਹਨਾਂ ਇਹ ਆਈਡੀਆ ਹੈ ਉਦੇ ਸਿੱਧੂ ਬਾਈ ਜੀ ਦਾ ਜੋ ਅਮਾਨ ਸਿੰਘ ਖਾਰਾ ਸਾਡੇ ਐਡਵੋਕੇਟ ਜੀ ਨੇ ਇਹਨਾਂ ਨਾਲ ਸੰਪਰਕ 'ਚ ਸੀਗੇ ਤਾਂ ਦੇਖੋ ਜਿਵੇਂ ਆਪਾਂ ਦਾ ਮੋਰਚੇ ਦੇ ਵਿੱਚ ਆਪਾਂ ਮੋਰਚੇ ਦੇ ਵਿਚਲੀ ਰੰਗਤ ਦੇਖ ਸਕਦੇ ਹਾਂ ਇੱਕ ਬੰਦਾ ਦੂਰ ਬਹਿ ਕੇ ਕਿਵੇਂ ਉਹ ਮੋਰਚੇ ਨੂੰ ਅਬਜ਼ਰਵ ਕਰਦਾ ਤਾਂ ਉਸਦੇ ਵਾਸਤੇ ਉਹਨਾਂ ਨੇ ਇੱਕ ਨਵੇਕਲੀ ਪਹਿਲਕਦਮੀ ਕੀਤੀ ਹੈ ਤਾਂ ਉਹਨਾਂ ਇਹਦੇ ਵਾਸਤੇ ਉਹਨਾਂ ਨੇ ਕਿੰਨਾ ਜਦੋਂ ਮੋਰਚੇ ਨੂੰ ਤਕਰੀਬਨ ਡੇਢ ਮਹੀਨਾ ਹੋ ਗਿਆ ਉਹ ਬਾਰ ਬਾਰ ਸਾਤੋਂ ਬਾਰ ਬਾਰ ਫੋਨ ਕਰਕੇ ਪੁੱਛਦੇ ਵੀ ਮੋਰਚਾ ਕਿੱਥੇ ਪਹੁੰਚਿਆ ਕੀ ਚੱਲ ਰਿਹਾ ਤਾਂ ਉਹ ਇੱਕ ਬੰਦਾ ਦਾ ਜਿਹੜਾ ਜੁੜਿਆ ਉਹਦਾ ਪਤਾ ਹੈ ਬਾਕੀ ਹੋਰ ਵੀ ਬਹੁਤ ਬੰਦੇ ਜਿਹੜੇ ਡਿਊਟੀਆਂ ਕਰਕੇ ਨਹੀਂ ਜੁੜ ਸਕਦੇ ਹੋਰ ਕੁਝ ਕਾਰਨ ਕਰਕੇ ਇੱਥੇ ਬੈਠੇ ਨੂੰ ਨਹੀਂ ਪਤਾ ਲੱਗਦਾ ਤਾਂ ਜਿੰਨੀ ਵੀ ਸਾਰੀ ਰਿਪੋਰਟ ਹੈ ਸਾਰੀ ਅਖਬਾਰ ਦੇ ਵਿੱਚ ਹੀ ਆ ਜਾਇਆ ਕਰੇਗੀ ਇਹ ਹਫ਼ਤੇ ਬਾਅਦ ਆਇਆ ਕਰੇਗਾ ਅਖਬਾਰ ਠੀਕ ਹੈ ਨਾ ਰੋਜ਼ ਇਹ ਹਫ਼ਤੇ ਬਾਅਦ ਤੁਹਾਡੇ ਕੋਲ ਆਪਣੇ ਪਹੁੰਚੇ ਕਰੇਗਾ ਤੇ ਅੱਜ ਇਹਦੀਆਂ 500 ਕਾਪੀਆਂ ਤੁਹਾਡੇ ਕੋਲ ਪਹੁੰਚੀਆਂ ਨੇ ਤੇ ਜੀ ਹੋਰ ਇਹਦੀ ਮੁੱਢਲੀ ਜਾਣਕਾਰੀ ਤੁਸੀਂ ਲੈਣੀ ਹੈ ਤਾਂ ਇਹਦੇ ਇੱਕ ਬਾਰਕੋਡ ਲੱਗਿਆ ਤੁਸੀਂ ਬਾਰਕੋਡ ਸਕੈਨ ਕਰ ਸਕਦੇ ਹੋ ਤੁਸੀਂ ਕੋਈ ਆਪਣਾ ਲੇਖ ਦੇਣਾ ਕੋਈ ਲੇਖ ਦਾ ਕ੍ਰਿਟਿਸਿਜ਼ਮ ਕਰਨਾ ਤਾਂ ਸਾਰਾ ਤੁਸੀਂ ਇਹਦੇ ਥਰੂ ਜੁੜ ਸਕਦੇ ਹੋ ਜੀ ਇਸ ਦੇ ਵਿੱਚ ਜਿਵੇਂ ਇੱਕ 6 ਦਿਨਾਂ ਦੇ ਵਿੱਚ ਜੋ ਕੁਝ ਹੋਇਆ ਮਤਲਬ ਇੱਕ ਦਿਨ ਹੋਏਗਾ ਐਤਵਾਰ ਨੂੰ ਪਹੁੰਚਿਆ ਕਰੇਗਾ ਫਿਰ ਇਹ ਅਖਬਾਰ ਨਹੀਂ ਉਹ ਹਲੇ ਅੱਜ ਪਹਿਲਾ ਦਿਨ ਹੈ ਤਾਂ ਹੁਣ ਹਫ਼ਤੇ ਬਾਅਦ ਤੁਹਾਨੂੰ ਦੱਸ ਦਿੱਤਾ ਜਾਏਗਾ ਫਿਰ ਉਹ ਸੇਮ ਡੇ ਰੱਖਿਆ ਜਾਏਗਾ ਜਿਹੜਾ ਦਿਨ ਹੋਏਗਾ ਉਹੀ ਦੱਸਿਆ ਜਾਏਗਾ ਬਾਕੀ ਜਿਹੜੀ ਹੋਰ ਮੁੱਢਲੀ ਜਾਣਕਾਰੀ ਹੈ ਤੁਸੀਂ ਮਾਨ ਸਿੰਘ ਖਾਰਾ ਜੀ ਤੋਂ ਪਤਾ ਕਰ ਸਕਦੇ ਹੋ ਠੀਕ ਹੈ ਜੀ ਵਕੀਲ ਸਾਹਿਬ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਇਸ ਦੇ ਵਿੱਚ ਜਾਣਕਾਰੀ ਜਿਹੜੀ ਸੰਗਤ ਨਾਲ ਸਾਂਝੀ ਕਰਨੀ ਕਿ ਅਖਬਾਰ ਹੈ ਇਹ ਹਫ਼ਤੇ ਬਾਅਦ ਮਿਲਿਆ ਕਰੇਗਾ ਤਾਂ ਇਹਦੇ ਵਿੱਚ ਕੀ ਕੁਝ ਵੱਖਰਾ ਮਿਲ ਸਕਦਾ ਹੈ ਬਾਕੀ ਚੀਜ਼ਾਂ ਨਾਲ ਨਹੀਂ ਦੇਖੋ ਇਹ ਜੋ ਉਪਰਾਲਾ ਹੈਗਾ ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਹੁਣੇ ਵੀ ਇੱਕ ਜੋ ਨੌਜਵਾਨ ਹੈਗੇ ਨੇ ਉਦੇ ਸਿੰਘ ਸਿੱਧੂ ਉਹਨਾਂ ਦਾ ਇਹ ਆਈਡੀਆ ਤੇ ਇੱਥੇ ਜੋ ਅਖਬਾਰ ਇਹ ਅਖਬਾਰ ਨੂੰ ਸਾਰਿਆਂ ਤੱਕ ਜਿੰਨੀ ਕੌਮ ਇੱਥੇ ਇਕੱਠੀ ਹੋਈ ਹੈ ਉਹ ਜੋ ਜ਼ਿੰਮੇਵਾਰੀ ਚੱਕੀ ਹੈ ਭਾਈ ਆਨੰਦ ਸਿੰਘ ਜੀ ਨੇ ਚੁੱਕੀ ਹੈ ਤੇ ਭਾਈ ਕਰਨਵੀਰ ਸਿੰਘ ਜੀ ਨੇ ਚੁੱਕੀ ਹੈ ਤੇ ਇਹਨਾਂ ਨੇ ਬੇੜਾ ਆਪਦੇ ਮੋਢਿਆਂ ਤੇ ਰੱਖਿਆ ਵੀ ਅਖਬਾਰ ਨੂੰ ਹਰੇਕ ਤੱਕ ਜੋ ਵੀ ਇੱਥੇ ਮੌਜੂਦ ਹੈ ਉਹਨਾਂ ਤੱਕ ਇਸ ਅਖਬਾਰ ਨੂੰ ਲੈ ਕੇ ਜਾਣਾ ਤੇ ਜੋ ਮੇਨ ਗੱਲ ਹੈ ਦੇਖੋ ਅੱਜ ਬੜੇ ਜ਼ਿਆਦਾ ਯੰਤਰ ਆ ਚੁੱਕੇ ਨੇ ਚਾਹੇ ਸੋਸ਼ਲ ਮੀਡੀਆ ਹੋ ਗਿਆ ਪਰ ਜੋ ਆਪਣਾ ਪ੍ਰਿੰਟ ਮੀਡੀਆ ਉਸ ਦੇ ਵਿੱਚ ਵੀ ਜੋ ਸਿੱਖ ਕੌਮ ਦੀ ਸਿੱਖ ਨੌਜਵਾਨੀ ਦੀ ਜੋ ਬੇਸਿਕ ਇੱਕ ਵਿਚਾਰਧਾਰਾ ਦੀ ਜੋ ਜ਼ਰੂਰਤ ਉਹ ਸਮਝ ਰਹੇ ਨੇ ਜੋ ਆਪਾਂ ਨੂੰ ਵੱਖ ਵੱਖ ਜੋ ਬਿਰਤਾਂਤ ਨੇ ਨੈਰੇਟਿਵਸ ਨੇ ਜੋ ਸਿੱਖ ਕੌਮ ਨੂੰ ਸਿੱਖ ਕੌਮ ਦੀ ਘੇਰਾਬੰਦੀ ਕਰਨ ਲਈ ਸਿਰਜੇ ਜਾ ਰਹੇ ਨੇ ਉਹਨਾਂ ਨੂੰ ਠੱਲ ਪਾਉਣ ਲਈ ਉਹਨਾਂ ਦਾ ਟਾਕਰਾ ਕਰਨ ਲਈ ਇਸ ਅਖਬਾਰ ਦੇ ਥਰੂ ਵੀ ਜੋ ਆਪਾਂ ਸਿੱਖ ਕੌਮ ਦਾ ਜੋ ਸਿੱਖ ਨੌਜਵਾਨੀ ਦਾ ਅਸਲੀ ਜੋ ਨੈਰੇਟਿਵ ਵਾਲੀ ਆਈਡੀਓਲੋਜੀ ਜੋ ਵਿਚਾਰਧਾਰਾ ਹੋਣੀ ਚਾਹੀਦੀ ਹੈ ਉਸ ਦਾ ਆਪਾਂ ਪ੍ਰਸਾਰ ਕਰਿਆ ਕਰਾਂਗੇ ਅਤੇ ਇਸ ਦੇ ਵਿੱਚ ਜਿੰਨੇ ਵੀ ਨੌਜਵਾਨ ਨੇ
उन्हां नूं भी बेनती हैगी है भी वो आपकी जो कीमती सुझा ने जिवें भाई साहब ने दस्या सी भी इत्थे बारकोड दिता होया बारकोड स्कैन करके जां जिन्ने भी ये प्रबंधक वीर ने इन्हां नाल कॉन्टैक्ट करके आपके जिहड़े कीमती विचार ने तुसीं की चाहुंदे हो भी फ्यूचर ऑफ सिख नेशन सिख कौम का जो भविख होवे किहो जिहा ਤੁਸੀਂ ਇਹ ਇਹ ਚੀਜ਼ਾਂ 'ਤੇ ਡਿਸਕਸ਼ਨ ਹੋਵੇ ਇਹਨਾਂ ਚੀਜ਼ਾਂ 'ਤੇ ਆਪਾਂ ਨੂੰ ਮੇਰੇ ਹਿਸਾਬ ਨਾਲ ਸਿੱਖ ਕੌਮ ਆਪਦੇ ਇੱਕ ਰਿਨਾਇਸਾਂਸ ਵਾਲੇ ਪੀਰੀਅਡ 'ਚ ਆ ਕੇ ਇੱਥੇ ਖਲੋ ਚੁੱਕੀ ਹੈ ਜਿੱਥੇ ਫਿਰ ਤੋਂ ਜੋ ਆਪਣੀਆਂ ਮੁੜ ਤੋਂ ਆਪਾਂ ਸਰਜੀਵ ਹੋਣ ਵਾਲਾ ਦੀ ਵਿਚਾਰਧਾਰਾ ਨਾਲ ਸੱਭਿਆਚਾਰ ਨਾਲ ਜੋ ਹੌਲੀ ਹੌਲੀ ਕਿਤੇ ਨਾ ਕਿਤੇ ਜੋ ਚੀਜ਼ਾਂ ਗਰਕ ਹੁੰਦੀਆਂ ਜਾ ਰਹੀਆਂ ਸੀ ਤਾਂ ਉਹਨਾਂ ਵੱਲ ਆਪਾਂ ਫਿਰ ਤੋਂ ਉਹਨਾਂ ਵੱਲ ਰੁੱਖ ਕੀਤਾ ਅਤੇ ਮੇਰੇ ਹਿਸਾਬ ਨਾਲ ਬੜਾ ਵਧੀਆ ਉਪਰਾਲਾ ਅਤੇ ਸਾਰੇ ਨੌਜਵਾਨਾਂ ਨੂੰ ਆਪਦੇ ਕੀਮਤੀ ਵਿਚਾਰਾਂ ਦਾ ਦੀ ਇਸ ਸਾਂਝ ਪਾ ਕੇ ਇਸ ਜਵਾਬ ਦੀ ਜੋ ਪਾਉਣਾ ਚਾਹੀਦਾ ਜੀ ਇਸ ਦੇ ਵਿੱਚ ਇਕੱਲਾ ਮੋਰਚੇ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੋਣਗੀਆਂ ਜਾਂ ਫਿਰ ਸਾਰੀਆਂ ਪੰਥਕ ਚੀਜ਼ਾਂ ਨੂੰ ਲੈ ਕੇ ਕਿਤੇ ਵੀ ਕੋਈ ਹੋ ਰਿਹਾ ਉਹ ਚੀਜ਼ਾਂ ਵੀ ਲਿਖੀਆਂ ਜਾਣਗੀਆਂ ਜਾਂ ਕਾ ਵੱਡੇ ਪੱਧਰ 'ਤੇ ਕਿਸੇ ਨੂੰ ਕੋਈ ਬਿਆਨ ਦਿੱਤਾ ਉਹ ਲਿਖਿਆ ਜਾਇਆ ਕਰੇਗਾ ਨਹੀਂ ਦੇਖੋ ਜੇ ਆਪਾਂ ਜੋ ਪਹਿਲੀ ਕਾਪੀ ਨੂੰ ਆਪਾਂ ਫਰੋਲ ਕੇ ਦੇਖੀਏ ਤਾਂ ਇਸ 'ਤੇ ਪਹਿਲੇ ਪੰਨੇ 'ਤੇ ਜੋ ਬੰਦੀ ਸਿੰਘਾਂ ਦੀ ਗੱਲ ਹੋਈ ਹੈ ਅਤੇ ਬਾਕੀ ਜਿੰਨੇ ਵੀ ਪੰਨੇ ਨੇ ਆਹ ਦੇਖੋ ਇਤਿਹਾਸ ਦੇ ਜਿਹੜੇ ਸ਼ਾਮ ਸਿੰਘ ਅਟਾਰੀ ਵਾਲਾ ਉਹਨਾਂ ਦਾ ਇਤਿਹਾਸ ਦਿੱਤਾ ਗਿਆ ਜੀ ਜੋ ਸੰਤਾਂ ਦੇ ਬਾਰੇ ਲਿਖਿਆ ਗਿਆ ਜੀ ਜੋ ਭਾਈ ਦੀਪ ਸਿੰਘ ਸਿੱਧੂ ਬਾਰੇ ਲਿਖਿਆ ਗਿਆ ਜੋ RSS ਜੋ ਸਾਡੇ 'ਤੇ ਅੱਤਿਆਚਾਰ ਕਰ ਰਹੀ ਹੈ ਉਸ ਬਾਰੇ ਵੀ ਲਿਖਿਆ ਗਿਆ ਅਤੇ ਐਂਡ ਦੇ ਉੱਪਰ ਜੋ ਸਿਆਸੀ ਗੱਲ ਵੀ ਹੈ ਜੋ ਭਗਵੰਤ ਮਾਨ ਨੇ ਦੇਖੋ ਬੜਾ ਅਹਿਮ ਮੁੱਦਾ ਵੀ ਪਾਕਿਸਤਾਨ ਨਾਲ ਸਾਡਾ ਜੋ ਹੈਗਾ ਬਾਰਡਰ ਖੁੱਲ੍ਹਣਾ ਚਾਹੀਦਾ ਵਪਾਰਕ ਤੌਰ 'ਤੇ ਪੰਜਾਬ ਦਾ ਜਿਹੜਾ ਵਪਾਰੀ ਆ ਉਹ ਵੀ ਇੱਥੇ ਰਹਿੰਦਾ ਸਾਰਾ ਵਪਾਰ ਇੱਥੋਂ ਚੱਲਣਾ ਚਾਹੀਦਾ ਆਰਥਿਕਤਾ ਤਾਂ ਹੀ ਸੁਧਾਰ ਆਵੇਗਾ ਅਤੇ ਉਸਦੀ ਵੀ ਬੜੀ ਵਧੀਆ ਜੋ ਡਿਸਕਸ਼ਨ ਇਸ ਆਖਰੀ ਪੰਨੇ 'ਤੇ ਕੀਤੀ ਗਈ ਹੈ ਤਾਂ ਮੈਂ ਤਾਂ ਕਹੂੰਗਾ ਸਿੱਖ ਕੌਮ ਦਾ ਹਰੇਕ ਜੋ ਮੁੱਦਾ ਹੈ ਉਹ ਇਸ ਅਖਬਾਰ ਦੇ ਥਰੂ ਇੱਕ ਡਿਸਕਸ਼ਨ ਅਤੇ ਉਸਦੇ ਦੁਆਰਾ ਇੱਕ ਨੈਰੇਟਿਵ ਬਣਾਉਣ ਦੇ ਲਈ ਬਹੁਤ ਜ਼ਿਆਦਾ ਵਧੀਆ ਜੋ ਚੀਜ਼ਾਂ ਇਸ 'ਚ ਦਿੱਤੀਆਂ ਗਈਆਂ ਨੇ ਵਪਾਰ ਦੀ ਗੱਲ ਕਰ ਰਹੇ ਹੋ ਮੁੱਖ ਮੰਤਰੀ ਤਾਂ ਪੰਜਾਬੀ ਕਹਿੰਦੇ ਨਜ਼ਰ ਆਉਂਦੇ ਨੇ ਜਿਹੜਾ ਦੇਸ਼ ਜਿਹੜਾ ਸਾਨੂੰ ਹਥਿਆਰ ਭੇਜ ਰਿਹਾ ਨਸ਼ਾ ਭੇਜ ਰਿਹਾ ਸੀ ਉਸ ਨਾਲ ਕਿਵੇਂ ਵਪਾਰ ਕਰ ਸਕਦੇ ਨਹੀਂ ਦੇਖੋ ਮੈਂ ਤਾਂ ਕਹੂੰਗਾ ਇਹ ਮੁੱਖ ਮੰਤਰੀ ਸਾਹਿਬ ਦੀਆਂ ਬੜੀਆਂ ਪਚਕਾਣੀਆਂ ਦੀਆਂ ਗੱਲਾਂ ਨੇ ਬਿਨਾਂ ਸਿਰ ਪੈਰ ਤੋਂ ਨੇ ਹਥਿਆਰ ਤਾਂ ਤੁਹਾਨੂੰ ਇਜ਼ਰਾਈਲ ਵੀ ਵੇਚਦਾ ਅਮਰੀਕਾ ਵੀ ਵੇਚਦਾ ਅਤੇ ਮੇਰੀ ਪਰ ਇੱਥੇ ਗੱਲ ਸੁਣੋ ਜੋ ਵਪਾਰ ਦੀ ਗੱਲ ਕਰਦੇ ਨੇ ਵਪਾਰ ਦੀ ਗੱਲ ਕਰੀਏ ਤਾਂ ਜਿੱਥੇ ਜਾ ਕੇ ਇਹ ਮੇਰੇ ਹਿਸਾਬ ਨਾਲ ਨਤਮਸਤਕ ਹੁੰਦੇ ਨੇ ਦਿੱਲੀ ਸੈਂਟਰ ਦੇ ਵਿੱਚ ਜਾ ਕੇ ਹੁੰਦੇ ਨੇ ਜਿਹੜਾ ਸਾਰਾ ਵਪਾਰ ਹੈ ਪਾਕਿਸਤਾਨ ਨਾਲ ਹੋ ਰਿਹਾ ਜਿੰਨਾ ਗੁਜਰਾਤ ਥਰੂ ਹੋ ਰਿਹਾ ਕਰਾਚੀ ਦੇ ਨਾਲ ਕਰਾਚੀ ਦਾ ਬੰਬੇ ਨਾਲ ਵਪਾਰ ਹੋ ਰਿਹਾ ਪਰ ਜਿਹੜੇ ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ ਸਾਡੀ ਉਹਨਾਂ ਨਾਲ ਸਾਡਾ ਜਿਹੜਾ ਅਸਲ 9 ਮਾਸ ਦਾ ਰਿਸ਼ਤਾ ਉਹਨਾਂ ਨਾਲ ਹੈ ਜਿਹੜਾ ਲਹਿੰਦਾ ਪੰਜਾਬ ਹੈ ਅਤੇ ਉੱਥੋਂ ਜਿਹੜਾ ਸਾਡਾ ਜਿਹੜਾ ਵਪਾਰ ਹੋਣ ਨਹੀਂ ਦਿੱਤਾ ਜਾ ਰਿਹਾ ਉੱਧਰ ਵੀ ਗਰੀਬੀ ਵੱਧਦੀ ਜਾ ਰਹੀ ਹੈ ਇਸ ਕਾਰਨ ਇੱਧਰ ਪੰਜਾਬ 'ਚ ਵੀ ਫਰਕ ਪੈ ਰਿਹਾ ਤਾਂ ਮੇਰੇ ਹਿਸਾਬ ਨਾਲ ਇਹ ਬੜੀਆਂ ਪਚਕਾਣੀਆਂ ਜੀਆਂ ਗੱਲਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਬਾਰੇ ਸੋਚਣਾ ਚਾਹੀਦਾ ਨਾ ਕਿ ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ ਦਿੱਲੀ ਦੇ ਲਾਲੇ ਅੱਗੇ ਜੀ ਵਕੀਲ ਸਾਹਿਬ ਇਸ ਦੇ ਵਿੱਚ ਥੋੜ੍ਹਾ ਸੰਗਤ ਨੂੰ ਇਤਰਾਜ਼ ਹੋ ਸਕਦਾ ਨਾਮ ਦਿਓ ਤੋਂ ਕਿਉਂਕਿ ਦਾ ਅਨੰਦਪੁਰ ਟਾਈਮਜ਼ ਲਿਖਿਆ ਅਨੰਦਪੁਰ ਸਾਹਿਬ ਨੂੰ ਅਨੰਦਪੁਰ ਟਾਈਮਜ਼ ਬਣਾ ਦਿੱਤਾ ਇਸ ਦੇ ਉੱਤੇ ਇਤਰਾਜ਼ ਕਰ ਸਕਦੇ ਸੰਗਤ ਨਹੀਂ ਦੇਖੋ ਜੋ ਅਨੰਦਪੁਰ ਸਾਹਿਬ ਹੈ ਉਹ ਸਿੱਖ ਕੌਮ ਦੀ ਸਿੱਖ ਨੇਸ਼ਨ ਦਾ ਇੱਕ ਪ੍ਰਤੀਕ ਹੈ ਸਾਡੀ ਜੋ ਇੱਕ ਜੋ ਸਾਡੀ ਨੇਸ਼ਨ ਦੀ ਇੱਕ ਰਾਜਧਾਨੀ ਹੈ ਹੁਣ ਜੋ ਹਿੰਦੁਸਤਾਨ ਟਾਈਮਜ਼ ਆਉਂਦਾ ਟਾਈਮਜ਼ ਆਫ ਇੰਡੀਆ ਆਉਂਦਾ ਤਾਂ ਸਾਡੀ ਵੀ ਨੇਸ਼ਨ ਸਟੇਟ ਹੈ ਸਾਡੀ ਸਿੱਖ ਕੌਮ ਦਾ ਪੰਜਾਬ ਸਾਡੀ ਨੇਸ਼ਨ ਸਟੇਟ ਹੈ ਤਾਂ ਜਿਹੜੀ ਸਾਡੀ ਪੰਜਾਬ ਦੀ ਰਾਜਧਾਨੀ ਹੈ ਸਾਡੀ ਸਿੱਖ ਕੌਮ ਦੀ ਜੇ ਬਾਕੀ ਮੁਲਕ ਨਿਊਯਾਰਕ ਟਾਈਮਜ਼ ਹੋ ਸਕਦਾ ਹਿੰਦੁਸਤਾਨ ਟਾਈਮਜ਼ ਹੋ ਸਕਦਾ ਬ੍ਰਿਟਿਸ਼ ਟਾਈਮਜ਼ ਹੋ ਸਕਦਾ ਸਾਰੇ ਵੱਖ ਵੱਖ ਦੇਸ਼ਾਂ ਦੇ ਨਾਂ ਹੋ ਸਕਦੇ ਤਾਂ ਜਿਹੜਾ ਸਾਡੇ ਦੇਸ਼ ਦਾ ਨਾਂ ਹੈ ਜੋ ਸਾਡੇ ਦੇਸ਼ ਦੀ ਰਾਜਧਾਨੀ ਹੈ ਉਹਦਾ ਨਾਂ ਕਿਉਂ ਅਸੀਂ ਨਹੀਂ ਛਾਪ ਸਕਦੇ ਜੀ ਸੁਨੇਹਾ ਕੀ ਹੋਏਗਾ ਖਾਸ ਤੌਰ 'ਤੇ ਜਿਵੇਂ ਤੁਸੀਂ ਦੱਸਿਆ ਕਿ ਇੱਕ ਵਾਰੀ ਆਇਆ ਕਰੇਗਾ ਹਫ਼ਤੇ ਦੇ ਵਿੱਚ ਤਾਂ ਖਾਸ ਤੌਰ 'ਤੇ ਸਾਰੀ ਸੰਗਤ ਇਸ ਨੂੰ ਪੜ੍ਹਿਆ ਕਰੇਗੀ ਕਿਉਂਕਿ ਨੌਜਵਾਨਾਂ ਨੂੰ ਖਾਸ ਤੌਰ 'ਤੇ ਪਤਾ ਲੱਗੇਗਾ ਇਸ ਦੇ ਵਿੱਚ ਕੀ ਕੁਛ ਲਿਖਿਆ ਹੋਇਆ ਬੰਦੀ ਸਿੰਘ ਕੌਣ ਨੇ ਸਾਰੀਆਂ ਚੀਜ਼ਾਂ ਪਤਾ ਲੱਗੇਗੀ ਚੱਲ ਕੀ ਰਿਹਾ ਵੈਸੇ ਆਮ ਤੌਰ 'ਤੇ ਅਖਬਾਰ ਲੋਕ ਪੜ੍ਹਦੇ ਵੀ ਨੇ ਪਹੁੰਚਦੇ ਵੀ ਨੇ ਪਰ ਇਸ ਦੇ ਵਿੱਚੋਂ ਸੁਨੇਹਾ ਕੀ ਹੋਏਗਾ ਤੁਹਾਡੇ ਨਹੀਂ ਸੁਨੇਹਾ ਜੋ ਵੀ ਸਿੱਖ ਕੌਮ ਦੇ ਮਸਲੇ ਹੈਗੇ ਨੇ ਉਹਨਾਂ 'ਤੇ ਬੜੀ ਵਧੀਆ ਡਿਸਕਸ਼ਨ ਹੋਇਆ ਕਰੇਗੀ ਉਹਨਾਂ ਮਸਲਿਆਂ 'ਤੇ ਜੋ ਹੱਲ ਨੇ ਜੋ ਆਪਾਂ ਪ੍ਰਪੋਜ਼ ਕਰ ਸਕਦੇ ਹਾਂ ਵੀ ਸਿੱਖ ਨੌਜਵਾਨ ਕੀ ਸੋਚਦੇ ਨੇ ਹੋਰ ਸਿੱਖ ਵਰਗ ਕੀ ਸੋਚਦਾ ਉਸ ਦੇ ਵਿਚਾਰਾਂ ਦੀ ਸਾਂਝ ਪਾਈ ਜਾਇਆ ਕਰੇਗੀ ਅਤੇ ਜੋ ਇਸ ਮੋਰਚੇ ਦੀਆਂ ਸਰਗਰਮੀਆਂ ਨੇ ਵੀ ਕਿਵੇਂ ਪ੍ਰਬੰਧ ਚੱਲ ਰਿਹਾ ਕਿਸ ਚੀਜ਼ ਦੀ ਇੱਥੇ ਜੋ ਕਿਵੇਂ ਚੱਲਣਾ ਚਾਹੀਦਾ ਕੀ ਹੋਣਾ ਚਾਹੀਦਾ ਕੀ ਸਾਡੀ ਅਗਲੀ ਜੋ ਮੇਨ ਇੱਥੇ ਜੋ ਸਟੇਜ ਦੇ ਪ੍ਰਬੰਧਕ ਨੇ ਮੇਨ ਲੀਡਰ ਨੇ ਬਾਪੂ ਗੁਰਚਰਨ ਸਿੰਘ ਜੀ ਉਹ ਵੀ ਸਟੇਜ ਤੋਂ ਆਉਂਦੇ ਹੁੰਦੇ ਨੇ ਸਾਨੂੰ ਵਿਚਾਰ ਦਿਓ ਸਾਨੂੰ ਅੱਗੇ ਦੱਸੋ ਵੀ ਅਸੀਂ ਕਰੀਏ ਤਾਂ ਕਰੀਏ ਕੀ ਤਾਂ ਉਹੋ ਜਿਹੇ ਸਾਰੇ ਵਿਚਾਰ ਇਸ ਅਖਬਾਰ ਦੇ ਵਿੱਚ ਜੋ ਪੂਰਨ ਤੌਰ 'ਤੇ ਅੰਕਿਤ ਕਰਨ ਦੀ ਬੜੀ ਜੋ ਕੋਸ਼ਿਸ਼ਾਂ ਹੋਇਆ ਕਰਨਗੀਆਂ ਜੀ ਜੀ ਬਹੁਤ ਸ਼ੁਕਰੀਆ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਇੱਕ ਅਖਬਾਰ ਰਿਲੀਜ਼ ਕੀਤਾ ਗਿਆ ਜੋ ਕਿ ਹਫ਼ਤੇ ਦੇ ਵਿੱਚ ਇੱਕ ਵਾਰੀ ਆਇਆ ਕਰੇਗਾ ਤਾਂ ਸੰਗਤ ਨੂੰ ਇੱਥੇ ਵੰਡਿਆ ਜਾਇਆ ਕਰੇਗਾ ਸੰਗਤ ਉਸ ਦੇ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਮੋਰਚੇ ਦੇ ਨਾਲ ਜੁੜੀਆਂ ਹੋਣਗੀਆਂ ਉਹ ਇਸ ਦੇ ਵਿੱਚ ਪੜ੍ਹ ਸਕਦੀਆਂ ਨੇ ਅਤੇ ਇਹਨਾਂ ਨੇ ਸਾਫ਼ ਤੌਰ 'ਤੇ ਜੋ ਕਿ ਉਦੇ ਸਿੰਘ ਨੇ ਉਹਨਾਂ ਨੇ ਸੇਵਾ ਕੀਤੀ ਹੈ ਤਾਂ ਨੌਜਵਾਨ ਜਿਹੜੇ ਨੇ ਇਸ ਦੇ ਵਿੱਚ ਸੇਵਾ ਨਿਭਾਉਣਗੇ ਖਾਸ ਤੌਰ 'ਤੇ ਜਿਵੇਂ ਵਕੀਲ ਨੇ ਵਿਚਾਰ ਰੱਖੇ ਉਹਨਾਂ ਨੇ
कि सवाल भी चुके ने मुख्यमंत्री पंजाब दे उत्ते कि जिहड़ा व्यापार पाकिस्तान दे नाल खुलना चाहिए वक् वक् थावां दे विच व्यापारक हुंदा है व्यापार हुंदा है पर पाकिस्तान दे नाल भी साडा होना चाहिए। तो तुहाडे नाल तस्वीर सांझी कीती है, विचार साडे नाल जो सांझे करो। कैमरा सहयोग दे सिवा धन्यवाद।